कह सकी नशेड़ियां दा अड्डा बन चुका है। आ तस्वीर तुसी देख सकते हो, ये पार्क, ये देख सकते हो कि बीड़ी, ये भी एक बीड़ी का वैपर पै बड़ा नेड़े आके कैमरामैन तुम दिखाने की कोशिश करेगा। ये बीड़ी का वैपर पै, इस तो अगे मैं तस्वीर दिखाना, ये तुसी देख सकते हो। इत्थे एक जिस नूं अग जलाई जांदी है, लाइटर भी पिया है। जिहड़े साडे कुछ ठेकेदार आ काम नहीं कर रहे, और नैक्सट मीटिंग दे विच असीं ब्लैकलिस्ट कर देने आ, और उत्ते जिहड़ी तुसीं साडे ध्यान 'च लैंदी है गल, इहनां नूं असीं जल्दी प्रधान जी ते असीं मौजूदा जिहड़े उत्थों दे काउंसलर आ उहनां नाल मिल के जल्दी ठीक कर लवांगे। जे पासे इत्थे अग भी लगदा लगी सी, जिस कारण इह दरख्त भी झुलस गया। जेकर नगर पंचायत महलपुर का यह हालात है तो आम कि दरख्तों के हालात की होने, तुम ये भी अंदाजा लगा सकते हो। अग भी इतने लगाई गई सी, कह सकते कि दुख की गल है, टाइलां लगाई गई सी, देख सकते हो कि टाइलां लगाई गई सी जिस के उपर किस तरह घाव गया होया, देख सकते हो कि ये टाइलां लगिया हुई सी, यह टाइलों की तस्वीर है। पर महलपुर की वड्डी खबर तुहाडे सामने पेश कर जा रहा, तुहानूं दिखाउण जा रहे हैं, क्योंकि जनता दे नाल जुड़ी हर एक खबर असीं लगातार तुहाडे तक पहुँचा रहे हैं। बहुत सारे अजिहियां थावां जिथे कि लखां करोड़ां रुपए लगा के छड़ दित्तियां जांदियां, पर उस तों बाद कोई काम नहीं हुंदा। महलपुर दी इह तस्वीर है, तुसीं देख सकते हो असीं इक पार्क दे विच मौजूद हाँ। ये कहन नूं लगदा पार्क, पर हकीकत दे विच पार्क दी इह दशा बयान नहीं करेगा। तुसीं देख सकते हो इत्थे एक बैठण दे लई बेंच पिया, जिस ते लिखा होया नगर पंचायत महलपुर, जिस के उपर लिखा है नगर पंचायत महलपुर। हालात इन्ने को बत्तर माड़े हो चुके हैं कि एक दरख्त सी वो ही थल्लों के उपर तक ये फुटना शुरू हो चुके है। तो ये हालात ने पार्क जो महलपुर का बनया होया, जेकर सफाई की गल की जाए तो कह सकते हैं कि दुनिया का अजिहा कोई भी गंद नहीं होगा जो इत्थे मौजूद ना हो। इट्टां रोड़े घा फूस डिस्पोजल गलासियां और बहुत सारिया चीज़ा इत्थे देखने को तुहानूं मिलणगियां, कोई भी सफाई का प्रबंध नहीं है। इस तरह के जो बेंच से पिछे दो सी तस्वीर च दिखा देने एक बार तुहानूं, तुसीं देख सकते हो इस पार्क के जो बैठने के लिए बेंच से, ये दो पार्क के लिए बैठने लिए दो बेंच पए है जो लोहे के बने हुए, दो इत्थे बेंच पए है। और जे दूजी साइड की गल करिए तो दो दूजी साइड भी देखने बेंच मिलने, जो पार्क लोग आने से उन्होंने लिए बनाए गए थे, पर इन्नी गंदगी भरी थान कोई भी नहीं आएगा। जेकर साइड की गल करी जाए तो बहुत कह सकते कि दुख की गल है, टाइलां लगाई गई सी, देख सकते हो कि टाइलां लगाई गई सी जिस के उपर किस तरह घाव गया होया, देख सकते हो कि ये टाइलां लगिया हुई सी, ये टाइलों की तस्वीर है। पर टाइलों घा मिट्टी फूस ने पूरी तरह ढक लिया, अपने शिकंजे के लै लिया है, जोड़ा कि पार्क लगता ही नहीं देखने। अस भी जो को इतों आए थे तो पार्क लगता ही नहीं देखने, पर जो देखा तो कह सकते एक नमूना जरूर सी कि इतने पार्क ही है। ये टाइलों की तस्वीर है, तुम देख सकते हो ये टाइलों की तस्वीर, पर लगता नहीं कि इतने टाइलां लगी हुई हैं। अगे जो थान से वाह के छड़ दी गई है, ये भी एक तस्वीर है, ये थान वाह के छड़ दी गई, शायद कोई सोचा होगा नगर पंचायत महलपुर ने इतने कोई घा लगाना है जो कोई होर चीज़ लगानी है सुविधा लई, पर अजिहा कुछ भी नहीं किया गया। तस्वीर लगातार दिखाते रहेंगे असं, तुम जुड़े रहो NNR न्यूज़ के नाल, देख सकते हो किस तरह इतने हाल बेहाल हो पाया। आ देख सकते हो कह सके नशेड़ियां दा अड्डा बन चुका है। आ तस्वीर तुसी देख सकते हो, ये पार्क, ये देख सकते हो कि बीड़ी, ये भी एक बीड़ी का वैपर पै बड़ा नेड़े आके कैमरामैन तुम दिखाने की कोशिश करेगा। ये बीड़ी का वैपर पै, इस तो अगे मैं तस्वीर दिखाना, ये तुसी देख सकते हो। इत्थे एक जिस नूं अग जलाई जांदी है, लाइटर भी पिया है, ये तुसी देख सकते हो कि
ਲਾਈਟਰ ਕਿਸ ਕੰਮ ਆਉਂਦਾ ਹੈ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਜੋ ਪਾਰਕ ਸੀ ਪਰ ਇਹ ਹੁਣ ਪਾਰਕ ਨਹੀਂ ਰਿਹਾ, ਇਹ ਪਾਰਕ ਸੀ ਪਰ ਇਹ ਹੁਣ ਪਾਰਕ ਹੀ ਨਹੀਂ ਰਿਹਾ। ਅੱਗੇ ਤੱਕ ਦਿਖਾਵਾਂਗੇ ਤਸਵੀਰ, ਕਾਫੀ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਤਸਵੀਰਾਂ ਜੋ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਲਗਾਤਾਰ ਕੁਛ ਸੜੀਆਂ ਚੀਜ਼ਾਂ ਵੀ ਮਿਲਣਗੀਆਂ, ਜੇ ਦੇਖ ਸਕਦੇ ਤੁਸੀਂ। ਇਸ ਨੂੰ ਕਿਹਾ ਜਾਂਦਾ ਹੈ ਸਿਲਵਰ ਰੋਲ। ਜੇਕਰ ਬੱਚੇ ਸਕੂਲ ਜਾਂਦੇ ਤਾਂ ਇਸ 'ਚੋਂ ਰੋਟੀ ਲਪੇਟ ਕੇ ਜਾਂਦੇ ਆ, ਪਰ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸ ਕੰਮ ਆਉਂਦਾ। ਕਹਿੰਦੇ ਕਿ ਨਸ਼ਾ ਬੰਦ ਹੋ ਗਿਆ, ਇਹ ਕਿਸ ਕੰਮ ਆਉਂਦਾ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਇਹ ਜਲਿਆ ਹੋਇਆ ਹੈ, ਇਹ ਤੁਸੀਂ ਦੱਸ ਸਕਦੇ ਹੋ। ਇਹ ਵੀ ਇਹ ਸਿਲਵਰ ਰੋਲ। ਅੱਗੇ ਦੀ ਤਸਵੀਰ ਅੱਗੇ ਤੱਕ ਦਿਖਾਵਾਂਗੇ। ਲਗਾਤਾਰ ਮੈਦਪੁਰ ਦੀਆਂ ਇੱਕ ਪਾਰਕ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦੂਜੇ ਪਾਸੇ ਇੱਥੇ ਅੱਗ ਵੀ ਲੱਗਦਾ ਲੱਗੀ ਸੀ, ਜਿਸ ਕਾਰਨ ਇਹ ਦਰਖਤ ਵੀ ਝੁਲਸ ਗਿਆ। ਜੇਕਰ ਨਗਰ ਪੰਚਾਇਤ ਮਹਿਲਪੁਰ ਦਾ ਇਹ ਹਾਲਾਤ ਹੈ ਤਾਂ ਆਮ ਕਿਤੇ ਦਰੱਖਤਾਂ ਦੇ ਹਾਲਾਤ ਕੀ ਹੋਣਗੇ, ਤੁਸੀਂ ਇਹ ਵੀ ਅੰਦਾਜ਼ਾ ਲਗਾ ਸਕਦੇ ਹੋ। ਅੱਗ ਵੀ ਇੱਥੇ ਲਗਾਈ ਗਈ ਸੀ, ਇਹ ਦਰੱਖਤ ਨੂੰ ਵੀ ਸੇਕਾ ਇੱਥੇ ਲੱਗਿਆ ਹੋਇਆ ਹੈ, ਦੇਖ ਸਕਦੇ ਹੋ ਤਸਵੀਰਾਂ। ਲਗਾਤਾਰ NNR ਨਿਊਜ਼ 'ਤੇ ਅਸੀਂ ਤੁਹਾਡੇ ਸਾਹਮਣੇ ਜੋ ਦਿਖਾ ਰਹੇ ਹਾਂ ਮਹਿਦਪੁਰ ਦੇ ਇੱਕ ਪਾਰਕ ਦੀਆਂ ਤਸਵੀਰਾਂ ਜੋ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਚਾਰੇ ਪਾਸੇ ਘਾਹ ਹੀ ਘਾਹ ਉੱਗਿਆ ਹੋਇਆ, ਟਾਈਲਾਂ ਵੀ ਲਗਾਈਆਂ ਗਈਆਂ, ਟਾਈਲਾਂ ਇਸ ਕਦਰ ਹੋ ਚੁੱਕਿਆ ਕਿ ਉੱਪਰ ਕਿੰਨਾ ਕਿੰਨਾ ਘਾਹ ਗੰਦ ਮਿੱਟੀ ਤੁਹਾਨੂੰ ਸਾਰਾ ਕੁਛ ਦੇਖਣ ਨੂੰ ਇੱਥੇ ਮਿਲੇਗਾ। ਕੋਈ ਸਫਾਈ ਦਾ ਪ੍ਰਬੰਧ ਨਹੀਂ, ਬੁਰਾ ਹਾਲ ਕਹਿ ਸਕਦੇ ਹਾਂ ਕਿ ਸਫਾਈ ਦਾ ਹੈ। ਲੈ ਦੇਖੋ ਅੱਗੇ ਦੀ ਤਸਵੀਰ, ਇੱਥੇ ਵੀ ਇੱਕ ਬਾਇਓਗੈਸ ਪਲਾਂਟ ਲਗਾਇਆ ਗਿਆ, ਸ਼ਾਇਦ ਕੁਛ ਖਾਦ ਬਣਾਉਣ ਲਈ ਵਰਤਿਆ ਗਿਆ ਹੋਵੇਗਾ, ਇਸ 'ਤੇ ਪੈਸੇ ਲਗਾ ਕੇ ਬਣਾਇਆ ਗਿਆ, ਦੇਖ ਸਕਦੇ ਹੋ ਇਹ ਤਸਵੀਰ। ਅਤੇ ਇਹ ਜੋ ਗੇਟ ਹੈ ਇਹ ਪਾਰਕ ਤੋਂ ਇੱਧਰੋਂ ਕਰੀ ਤਾਂ ਐਂਟਰੀ ਹੁੰਦੀ ਹੈ, ਇਸ ਦੇ ਵਿੱਚ ਇਹ ਐਂਟਰੀ ਹੈ। ਇਸ ਤੋਂ ਅੱਗੇ ਬਣਾਏ ਗਏ ਸੀ ਦੋ ਸ਼ੌਚਾਲੇ, ਯਾਨੀ ਕਿ ਦੋ ਬਾਥਰੂਮ, ਦੋਨਾਂ ਬਾਥਰੂਮਾਂ ਨੂੰ ਇੱਥੇ ਲੌਕ ਲੱਗੇ ਹੋਏ ਹੈ। ਲੱਖ ਰੁਪਏ ਲਗਾ ਕੇ ਜੇਕਰ ਇਹ ਬਣਾਏ ਗਏ ਤਾਂ ਖੋਲ੍ਹੇ ਕਿਉਂ ਨਹੀਂ ਗਏ, ਵੱਡੇ ਸਵਾਲ ਹੈ। ਇਸ ਦਾ ਜਵਾਬ ਵੀ ਲਵਾਂਗੇ ਨਗਰ ਕੌਂਸਲ ਦੇ ਤੋਂ, ਇਸ ਦਾ ਵੀ ਆਪਾਂ ਜਵਾਬ ਲਵਾਂਗੇ, ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਦੋ ਬਾਥਰੂਮ ਬਣਾਏ ਗਏ, ਦੋਨਾਂ ਨੂੰ ਇੱਥੇ ਲੌਕ ਲੱਗੇ ਹੋਏ ਹੈ। ਆਸੇ ਪਾਸੇ ਦੀ ਗੱਲ ਕਰੀਏ ਤਾਂ ਗੰਦਗੀ ਦੇਖਣ ਨੂੰ ਮਿਲੇਗੀ, ਕਿਤੇ ਵੀ ਸਫਾਈ ਦਾ ਕੋਈ ਵੀ ਪ੍ਰਬੰਧ ਨਹੀਂ ਹੈ। ਲੱਖ ਰੁਪਏ ਲਗਾ ਕੇ ਮਹਿਦਪੁਰ ਦਾ ਜੋ ਪਾਰਕ ਬਣਾਇਆ ਗਿਆ ਸੀ ਉਹ ਤੁਹਾਡੇ ਸਾਹਮਣੇ ਤਸਵੀਰਾਂ ਇਹ ਦਿਖਾ ਦੇਣ ਕਿ ਪਾਰਕ ਮੌਜੂਦ ਕਿੱਥੇ ਹੈ। ਵੈਸੇ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਮਹਿਦਪੁਰ ਦੇ ਜੋ ਵਾਸੀ ਹੈ ਸਾਰੇ ਨਜ਼ਦੀਕ ਦੇ ਹੀ ਹੈ। ਦੇਖ ਸਕਦੇ ਕਿ ਇੱਕ ਸੜਕ ਹੈ ਹਰੀਪੁਰ ਅਤੇ ਮਹਿਦਪੁਰ, ਲਿਖਿਆ ਹੋਇਆ ਪੰਜਾਬ ਮੰਡੀ ਬੋਰਡ, ਅਤੇ ਇਸ ਦੇ ਬਿਲਕੁਲ ਨਜ਼ਦੀਕ ਪਾਰਕ ਬਣਿਆ ਹੋਇਆ। ਸ਼ਬਦਾਂ ਦੇ ਵਿੱਚ ਕਹਿਣ ਨੂੰ ਚੰਗਾ ਲੱਗਦਾ ਪਾਰਕ, ਪਰ ਅਕਸਰ ਹਕੀਕਤ ਦੇ ਵਿੱਚ ਪਾਰਕ ਦੀ ਤਸਵੀਰ ਬਿਆਨ ਨਹੀਂ ਕਰਦਾ ਇਹ ਪਾਰਕ, ਕਿਉਂਕਿ ਇਹ ਤਸਵੀਰਾਂ ਬਹੁਤ ਸਾਰੀਆਂ ਅੰਦਰ ਦਿਖਾਈਆਂ, ਮਿੱਟੀ ਕੱਟਾ, ਘਾਹ ਦੀ ਤਸਵੀਰ, ਸਿਗਰਟਾਂ ਦੇ ਪਾਊਚ, ਹੋਰ ਸਿਲਵਰ ਰੋਲ ਸੀ ਉਹ ਵੀ ਤਸਵੀਰ ਤੁਹਾਨੂੰ ਦਿਖਾਈ, ਹੋਰ ਵੀ ਕਈ ਤਸਵੀਰਾਂ ਦਿਖਾਈਆਂ। ਲੱਖ ਰੁਪਏ ਲਗਾ ਕੇ ਜੋ ਮਹਿਦਪੁਰ ਦਾ ਇਹ ਪਾਰਕ ਬਣਾਇਆ ਗਿਆ ਸੀ ਉਹ ਤਸਵੀਰਾਂ ਤੁਹਾਡੇ ਸਾਹਮਣੇ। ਲਗਾਤਾਰ ਅਸੀਂ ਪਾਰਕ ਦੇ ਵਿੱਚ ਮੌਜੂਦ ਹਾਂ, ਇਹ ਪਾਰਕ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਤੱਕ ਅਸੀਂ ਦਿਖਾ ਰਹੇ ਹਾਂ। ਹਾਲਾਤ ਦੇਖ ਸਕਦੇ ਹੋ ਕਿ ਇੱਥੇ ਵੀ ਟਾਈਲਾਂ ਲੱਗੀਆਂ ਸੀ, ਪਰਲੇ ਪਾਸੇ ਵੀ ਟਾਈਲਾਂ ਲੱਗੀਆਂ ਸੀ, ਉਹ ਟਾਈਲਾਂ ਇਸ ਕਦਰ ਘਾਹ ਨੇ ਫੂਸ ਦੇ ਅੰਦਰ ਢੱਕ ਲਈਆਂ ਕਿ ਲੱਗਦਾ ਹੀ ਨਹੀਂ ਕਿ ਇੱਥੇ ਟਾਈਲਾਂ ਲੱਗੀਆਂ ਹੋਈਆਂ। ਤਾਂ ਇਸ ਪ੍ਰਤੀ ਤੁਹਾਡੇ ਕੀ ਵਿਚਾਰ ਆ ਕਿ ਲੱਖਾਂ ਰੁਪਏ ਲਗਾ ਕੇ ਇਹਦੀ ਸੰਭਾਲ ਕਿਉਂ ਨਹੀਂ ਕੀਤੀ ਜਾਂਦੀ? ਨਗਰ ਪੰਚਾਇਤ ਮਹਿਦਪੁਰ ਨੂੰ ਵੀ ਚਾਹੀਦਾ, ਜੇਕਰ ਇੰਨੇ ਪੈਸੇ ਲਗਾਏ ਗਏ ਤਾਂ ਸਫਾਈ ਕਰਨੀ ਜ਼ਰੂਰੀ ਸੀ, ਤਾਂ ਜੋ ਇੱਥੇ ਬੱਚੇ ਬਜ਼ੁਰਗ ਕੋਈ ਵੀ ਆ ਕੇ ਪਾਰਕ ਦੇ ਵਿੱਚ ਬੈਠ ਸਕਣ। ਕੈਮਰਾਮੈਨ ਮਨਜੀਤ ਦੇ ਨਾਲ ਹਰਦੀਪ, NNR ਨਿਊਜ਼ ਮਹਿਦਪੁਰ। ਦੇ ਜੋ ਹਾਲਾਤ ਸੀ ਤੁਸੀਂ ਸਾਰੇ ਦੇਖ ਚੁੱਕੇ ਹੋ, ਉਸ ਤੋਂ ਬਾਅਦ ਮਹਿੰਦਰਪਾਲ ਸਿੰਘ ਟੁਰਨਾ ਸੜਨ ਵਾਲਾ। ਸਰ, ਹਾਲਾਤ ਬਹੁਤ ਬਦਤਰ ਹੈ, ਕਹਿ ਸਕਦੇ ਹਾਂ ਕਿ ਇੱਕ ਪਾਰਕ ਨੂੰ ਤਾਂ ਸ਼ਬਦ ਆ ਪਰ ਪਾਰਕ ਦੇਖਣ ਨੂੰ ਲੱਗਦਾ ਨਹੀਂ, ਕੀ ਕਹਿਣਾ ਚਾਹੁੰਦੇ ਸਰ? ਉਹ ਜਿਹੜੇ ਸਾਡੇ ਕੁਛ ਠੇਕੇਦਾਰ ਆ ਕੰਮ ਨਹੀਂ ਕਰ ਰਹੇ, ਔਰ ਨੈਕਸਟ ਮੀਟਿੰਗ ਦੇ ਵਿੱਚ ਅਸੀਂ ਬਲੈਕਲਿਸਟ ਕਰ ਦੇਣੇ ਆ, ਔਰ ਉੱਤੇ ਜਿਹੜੀ ਤੁਸੀਂ ਸਾਡੇ ਧਿਆਨ 'ਚ ਲਿਆਂਦੀ ਹੈ ਗੱਲ, ਇਹਨਾਂ ਨੂੰ ਅਸੀਂ ਜਲਦੀ ਪ੍ਰਧਾਨ ਜੀ ਅਤੇ ਅਸੀਂ ਮੌਜੂਦਾ ਜਿਹੜੇ ਉੱਥੋਂ ਦੇ ਕੌਂਸਲਰ ਆ ਉਹਨਾਂ ਨਾਲ ਮਿਲ ਕੇ ਜਲਦੀ ਠੀਕ ਕਰ ਲਵਾਂਗੇ। ਸਰ, ਜਦੋਂ ਕਵਰੇਜ ਕਰ ਰਹੇ ਸੀ ਤਾਂ ਬਹੁਤ ਸਾਰੇ ਲੋਕਾਂ ਦੇ ਵੀ ਕਹਿਣਾ ਕਹਿੰਦੇ ਟਾਈਲਾਂ ਤਾਂ ਅੰਦਰ ਲੱਗੀਆਂ ਪਰ ਘਾਹ ਹੀ ਨਾ ਉੱਗ ਗਿਆ, ਕਹਿੰਦੇ ਕਿ ਲੱਗਦਾ ਨਹੀਂ ਕੰਮ ਹੋਊਗਾ, ਤੁਹਾਡੀ ਨਜ਼ਰ ਮੁਤਾਬਕ ਕਿੰਨਾ ਕੁ ਟਾਈਮ ਲੱਗੂਗਾ ਹੋਣ ਦੇ ਵਿੱਚ?
ਤੁਸੀਂ ਮੇਰੇ ਧਿਆਨ 'ਚ ਲਿਆ ਤਾਂ, ਅਸੀਂ ਵਿਜ਼ਿਟ ਕਰ ਲੈਂਦੇ ਮੌਕੇ 'ਤੇ, ਦੇਖ ਲੈਂਦੇ ਜਾ ਕੇ, ਜੋ ਵੀ ਹੈਗਾ ਆ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਉਹਨੂੰ ਸੋਲਵ ਕਰ ਦਾਂਗੇ। ਹਾਂਜੀ ਸਰ, ਆਪਣੇ ਦੂਸਰੇ ਐਮ ਸੀ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿ ਰਹੇ ਸੀ ਕਿ ਪਾਣੀ ਦੀ ਟੈਂਕੀ ਦਾ, ਪਾਣੀ ਦਾ ਪ੍ਰਬੰਧ ਨਹੀਂ ਹੈ, ਉਹਦਾ ਵੀ ਕੋਈ ਹੱਲ ਹੋਊਗਾ ਜੀ? ਦੇਖ ਲੈਂਦੇ, ਜੋ ਵੀ ਉੱਥੇ ਜ਼ਰੂਰਤ ਹੋਊਗੀ, ਸਮੇਂ ਦੀ ਲੋੜ ਹੋਊਗੀ, ਉਹਨੂੰ ਪ੍ਰੋਵਾਈਡ ਕਰ ਦਾਂਗੇ, ਕਰ ਲਿਆ ਜਾਊਗਾ ਹੱਲ ਉਹਦਾ। ਬਿਲਕੁਲ ਜੀ, ਇਹ ਤਾਂ ਮਹਿੰਦਰਪਾਲ ਸਿੰਘ ਟੁਰਨਾ ਜੀ ਸੀ, ਇਹਨਾਂ ਦੇ ਨੋਟਿਸ ਵਿੱਚ ਯਾਨੀ ਕਿ ਧਿਆਨ ਦੇ ਵਿੱਚ ਗੱਲ ਲਿਆ ਦਿੱਤੀ ਗਈ ਹੈ। ਹਾਲਾਤ ਕਾਫੀ ਜ਼ਿਆਦਾ ਖਰਾਬ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਸਹੀ ਹੁੰਦੇ ਆ ਜਾਂ ਹਾਲਾਤ ਇਸ ਤਰ੍ਹਾਂ ਦੇ ਰਹਿਣਗੇ, ਜੋ ਵੀ ਨਵੀਂ ਅਪਡੇਟ ਆਏਗੀ ਅਸੀਂ ਲਗਾਤਾਰ ਮਹਿਤਪੁਰ ਤੋਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ।